हेलो दोस्तों, एक बार मैं थोड़ा ना फिर हाजिर हाँ एक नवे ब्लॉग के नाल। सो अज का ब्लॉग है साडा ऋषिकेश का। अज असं ऋषिकेश जा रहे हैं तो उत्थे जाके असी एक्टिविटीज़ करांगे। तो उस तो बाद असी जाना है हेमकुंट साहब। हेमकुंट साहब का लाइव का प्रोग्राम है तो उत्थे आके सानू दिखावांगे, गुरु महाराज के दर्शन करावांगे। उत्थे अरदास होनी है ऋषिकेश तो हेमकुंट साहब नू चाले पाणगे संगतां नाल ते थोनू दिखावांगे। से थोनू मिलते हैं असी ऋषिकेश के। लो जी, मैनू एक बंदे ने फोन करके इन्नी जल्दी बुला लिया, कहता भी चल चलीए चल चली। तो जो मैं उन्होंने पिक करना आया तो मैनू कहता उपर आया तो आके देखता है। देखो पिछे बैड खिल रहा पिया, आप तैयार नहीं है। थैंक यू कि मैनू फोन से फोन करके बुलाई जाना, आप तो लेट हो जाना। 11 बजे निकलना सी टाइम, देखो 12 बजे वाले हो गए, एक घंटा पूरा। ये हमेशा ही लेट करा बंदा, ये 12:15 हो गए देख लो, हले भी यदि पैकिंग चलती पी है। पता नहीं परना बनना कदों तैयार होगा, कदों जावे पता नहीं। इन्ना लेट पता नहीं क्यों करा, तो समझ नहीं आती हैगी। हेलो, तो तेनों पता भी सवेरे 11 बजे निकलना, तू क्यों नहीं जल्द तैयार होंगे? हाँ हूँ तो तू कह सुनना बंदा पैक कर लूंगा, लेट हो रहा कर रहे। फाइनली पूरे 2.5 घंटे लेट इन्हें करा के हूँ अस निकल चले, साड़ी तैयारी होगी तो जी कर इतने निकल चले हैं, जो मिलते हैं पर अगे जी। असं हूँ आ गए अपनी ऑफिस के, इतने समान चकना सी एक कै लैंड केबल का रोल चकना। सू मिला अपने बहुत ही वधिया साडे सिंगर भाई जी। ਕੀ ਹਾਲ ਹੈ ਵੀਰ ਜੀ? ਇਹ ਸਿੰਗਰ ਭੇਟਾ ਭੁੱਟਾ ਗਾਉਂਦੇ ਨੇ, ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਵਧੀਆ ਹੈ ਅਤੇ ਨਾਲ ਸ਼ਾਇਰੀ ਵੀ ਕਰਦੇ ਨੇ। ਸ਼ਾਇਰੀ ਤਾਂ ਠੀਕ ਹੈ, ਪਹਿਲਾਂ ਸੋ ਭੇਟਾਂ ਭੁੱਟਾਂ ਕੀ ਹੁੰਦੀਆਂ ਨੇ? ਭੇਟ ਮਾਤਾ ਦੇ ਭੇਟਾਂ। ਅਸੀਂ ਦੇਵੀ ਦੇ ਫੈਨ ਹਾਂ ਜੀ। ਹਾਂਜੀ ਦੇਵੀ ਦੇ, ਪ੍ਰੀਤ ਵੀਰ ਦੇ ਫੈਨ ਹਾਂ। ਤੁਹਾਨੂੰ ਪਤਾ ਹੋਣਾ ਪ੍ਰੀਤ ਵੀ ਬਹੁਤ ਸੋਹਣਾ ਗਾ ਲੈਂਦਾ ਅਤੇ ਵਜਾ ਲੈਂਦਾ, ਗਲਤ ਨਾ ਸਮਝੋ ਗਾਣਾ। एक बंद एक होर जुड़े है, देखो जी पिछे बैठे किरणदीप जी साढ़े नाल लाइव करते हैं फतेहगढ़ साहब तो। और बीर जी की हाल ने? बढ़िया लग रहे पहली बार जा रहे हैं? हाँ जी पहली बार ही जा रहे हैं। देखते हैं भाई का पहला एक्सपीरियंस साहब का, देखते हैं। हम इतने मैकड़ी आ गए राजपुरे, असं अपने बर्गर मंगवाए ने लिया भी बर्गर दो तो जाने बर्गर आ चुके ने। थैंक यू सर। वही जाने बाद मोबाइल चला रहे हैं, बर्गर खा रहे हैं। गड्डी लगी हुई अपनी क्रूज मोड़ पे, अपनी गड्डी है टेस्ला। ग्रीसी एंड ग्रिल्स कैफे रेस्टोरेंट, ये तकरीबन ऋषिकेश तो 100 किलोमीटर पहला आता है सहारनपुर टप के। वधिया बनया हो, रोटी रोटी खाने बह के रेडबुल के कैन चलन गया। देखियो ये अंदर जाने तो ऑर्डर देने और कुछ खाने का, काफ़ी टाइम हो गया, काफ़ी वधिया बनया खुला रहा है। चलो बाकी ऑर्डर देने। लो जी ग्रीसी एंड ग्रिल चो आप निकल चले रेस्टोरेंट, वधिया नहीं सी ठीक सी माड़ा भी नहीं कहने पर किसी ने। चलो कोई नहीं अगे देख लिया, कुछ चज का मिलेगा उ खा लाँगा, नहीं फिर सीधा ऋषिकेश देख लाँगे कुछ स्ट्रीट फूड।
ਆਪਾਂ ਨੂੰ ਰਿਸ਼ੀਕੇਸ਼ ਦੇ ਵਿੱਚ ਕਮਰਾ ਮਿਲ ਚੁੱਕਿਆ ਅਤੇ ਅਸੀਂ ਆਪਣਾ ਰੂਮ 'ਚ ਜਾ ਰਹੇ ਗੁਰੂ ਨਾਨਕ ਦਰਬਾਰ ਨਿਵਾਸ ਹੈ 155 ਨੰਬਰ ਰੂਮ ਮਿਲਿਆ ਸਾਨੂੰ ਆਪਾਂ ਅਸੀਂ ਟਰੱਕ ਸਮਾਨ ਆਪਣਾ ਰੂਮ 'ਚ ਰੱਖਤਾ ਅਤੇ ਆਪਾਂ ਜਾ ਰਹੇ ਰੂਮ ਦੇ ਵਿੱਚ ਗੱਡੀ ਪਾਰਕ ਕਰਤੀ ਹੈ ਲੋਕ ਕਰਕੇ ਅਤੇ ਹੁਣ ਆਪਾਂ ਆ ਆਪਣੇ ਰੂਮ 'ਚ ਅਤੇ ਵਧੀਆ ਮਿਲਿਆ ਆਪਾਂ ਨੂੰ ਤਿੰਨ ਸਿੰਗਲ ਬੈੱਡ ਵੀ ਤੁਸੀਂ ਦੇਖ ਸਕਦੇ ਹੋ ਤਿੰਨ ਵਾਲੇ ਰੂਮ ਆ ਤਿੰਨ ਬੰਦੇ ਆ ਤਿੰਨ ਬੈੱਡ ਵਾਲਾ ਰੂਮ ਹੈ ਅਸੀਂ ਆਪਣੇ ਰੂਮ 'ਚ ਆ ਗਏ ਅਤੇ ਹੁਣ ਅਸੀਂ ਇਸ ਤੋਂ ਬਾਅਦ ਫਰੈਸ਼ ਫਰੁਸ਼ ਹੋ ਗਏ ਅਸੀਂ ਬਾਹਰ ਘੁੰਮਣ ਜਾਵਾਂਗੇ ਲੱਛਣ ਝੁੰਡਾ ਦੇਖ ਕੇ ਆਵਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ ਲਓ ਜੀ ਆਪਾਂ ਹੁਣ ਆ ਗਏ ਰਾਮ ਝੂਲਾ ਦੇ ਵਿੱਚ ਅਤੇ ਰਾਮ ਝੂਲੇ ਤੋਂ ਪਤਾ ਲੱਗਿਆ ਵੀ ਲਕਸ਼ਮਣ ਝੂਲਾ ਬੰਦ ਹੈ ਉਹਦੀ ਇੱਕ ਵਾਇਰ ਡੈਮੇਜ ਹੋ ਗਈ ਹੈ ਉਹਨੂੰ ਰਿਪੇਅਰ ਕਰ ਰਹੇ ਨੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿੱਥੇ ਲਾਈਨ ਜਿਹੀ ਲੱਗੀ ਹੋਈ ਹੈ ਲਾਈਟ ਦੀ ਉਹ ਹੈਗਾ ਲਕਸ਼ਮਣ ਝੂਲਾ ਅਤੇ ਆਹ ਹੈਗਾ ਰਾਮ ਝੂਲਾ ਰਾਮ ਝੂਲੇ ਜਾ ਰਹੇ ਹਾਂ ਆਪਾਂ ਅਤੇ ਸਾਈਡਾਂ 'ਤੇ ਮੋਟਰਸਾਈਕਲਾਂ ਆਉਂਦੇ ਜਾਂਦੇ ਨੇ ਸੈਂਟਰ ਵਿੱਚ ਤੁਰ ਕੇ ਜਾਣ ਵਾਲੀ ਲਾਈਨ ਹੈ ਅਤੇ ਤੁਹਾਨੂੰ ਦਿਖਾ ਰਿਹਾ ਹਵਾ ਬਹੁਤ ਠੰਡੀ ਚੱਲ ਰਹੀ ਹੈ ਬਹੁਤ ਜ਼ਿਆਦਾ ਦੇਖੋ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਕਸ਼ਮਣ ਝੂਲਾ ਉਹ ਲੰਬੀ ਲਾਈਨ ਹੈ ਲਾਈਟ ਵਾਲੀ ਉਹ ਹੈਗਾ ਲਕਸ਼ਮਣ ਝੂਲਾ ਨੀਚੇ ਗੰਗਾ ਹੈ ਹੁਣ ਦਿਖਾਉਂਦੇ ਹਾਂ ਆਪਾਂ ਲਓ ਜੀ ਤੁਹਾਨੂੰ ਦਿਖਾਉਂਦੇ ਆਪਾਂ ਹੁਣ ਉਹ ਦੇਖੋ ਜੀ ਤੁਸੀਂ ਦੇਖ ਸਕਦੇ ਚਾਰ ਲਾਈਟਾਂ ਦਿਖ ਰਹੀਆਂ ਨੇ ਨਾ ਉੱਥੇ ਸ਼ਾਮ ਨੂੰ ਆਉਂਦੀ ਹੈ ਗੰਗਾ ਦੀ ਆਰਤੀ ਅਤੇ ਨੀਚੇ ਗੰਗਾ ਏ ਸ਼ਾਮ ਨੂੰ ਆਰਤੀ ਹੁੰਦੀ ਹੈ ਤੁਹਾਨੂੰ ਕੱਲ੍ਹ ਦਿਖਾਵਾਂਗੇ ਆਪਾਂ ਹੁਣ ਆ ਗਏ ਹਾਂ ਰਾਮ ਝੂਲੇ ਦੇ ਬਿਲਕੁਲ ਸੈਂਟਰ 'ਚ ਖੜ੍ਹੇ ਹਾਂ ਇੱਧਰ ਵੀ ਦੇਖ ਲਓ ਤੁਸੀਂ ਅਤੇ ਉੱਧਰ ਵੀ ਦੇਖ ਸਕਦੇ ਹੋ ਬਿਲਕੁਲ ਸੈਂਟਰ 'ਚ ਹਾਂ ਇੱਥੇ ਅੱਖਾਂ ਬੰਦ ਕਰਕੇ ਨਾ ਇੱਕ ਮਿੰਟ ਤੁਸੀਂ ਫੀਲ ਕਰਕੇ ਦੇਖਿਓ ਥੋੜ੍ਹਾ ਜਿਹਾ ਡਰ ਲੱਗੂਗਾ ਕਿਉਂਕਿ ਥੋੜ੍ਹਾ ਜਿਹਾ ਝੂਲਾ ਨਾ ਵਾਈਬ੍ਰੇਟ ਕਰਦਾ ਹੁੰਦਾ ਹੈ ਦੂਜੇ ਪਾਸੇ ਅਸੀਂ ਪੀਣ ਲੱਗੇ ਸ਼ਕੰਜਵੀ ਬਾਈ ਜੀ ਸ਼ਕੰਜਵੀ ਬਣਾ ਕੇ ਸੋਢੇ ਵਾਲੀ ਅਤੇ ਆਪਾਂ ਦੇਖਦੇ ਹਾਂ ਕਿਵੇਂ ਬਣਾਉਂਦੇ ਨੇ ਨਿੰਬੂ ਇਹਨਾਂ ਨੇ ਕੱਟ ਲਿਆ ਆਹ ਦੇਖੋ ਜੀ ਨਿੰਬੂ ਨਿਚੋੜ ਰਿਹਾ ਗਲਾਸ ਦੇ ਵਿੱਚ ਤਿੰਨ ਗਲਾਸ ਸ਼ਕੰਜਵੀ ਬਣਾ ਰਹੇ ਹਾਂ ਆਪਾਂ ਲਓ ਕੀ ਬਣ ਲੱਗਿਆ ਕਾਲਾ ਨਮਕ ਜੀ ਕਾਲਾ ਨਮਕ ਪਾ ਰਹੇ ਨੇ ਜਲਜੀਰਾ ਪੈ ਰਿਹਾ ਜੀ ਅੱਛਾ ਸ਼ੂਗਰ ਸਿਰਪ ਲਓ ਜੀ ਸੋਢੇ ਦੀ ਬੋਤਲ ਖੋਲ੍ਹਣ ਲੱਗੀ ਹੈ ਸੋਢੇ ਵਾਲੀ ਸ਼ਕਾਨੀ ਭਾਨ ਅੱਜ ਗੈਸ ਪੂਰੀ ਹੈ ਜੀ ਲਓ ਜੀ ਸੋਢਾ ਪਾ ਰਹੇ ਨੇ ਇਹਦੇ ਵੀ ਗਲਾਸ 'ਚ ਲਓ ਜੀ ਲਓ ਜੀ ਆਪਾਂ ਪੀ ਕੇ ਤੁਹਾਨੂੰ ਦੱਸਦੇ ਹਾਂ ਪੀ ਕੇ ਤੁਹਾਨੂੰ ਦੱਸਦੇ ਹਾਂ ਹੁਣ ਬਹੁਤ ਸਵਾਦ ਹੈ ਬਾਈ ਜੀ ਬਹੁਤ ਜ਼ਿਆਦਾ ਸਵਾਦ ਹੈ ਲਓ ਜੀ ਗੱਡੀ ਚਲਾ ਕੇ ਥੋੜ੍ਹਾ ਥੱਕ ਗਏ ਸੀਗੇ ਫਿਰ ਥੋੜ੍ਹਾ ਤੁਰ ਕੇ ਚਲੇ ਗਏ ਘੁੰਮਣ ਵਾਸਤੇ ਬਹੁਤ ਜ਼ਿਆਦਾ ਥੱਕ ਗਏ ਫਿਰ ਅਸੀਂ ਕਰ ਲਿਆ ਆਟੋ ਬੈਟਰੀ ਵਾਲਾ ਤਿੰਨ ਟੈਰੀ ਛੂਕ ਤਾਂ ਜਾਂਦਾ ਇੱਥੇ ਹਵਾ ਬਹੁਤ ਠੰਡੀ ਚੱਲ ਰਹੀ ਹੈ ਅਤੇ ਅਸੀਂ ਇਹਨੂੰ ਪਹੁੰਚ ਚੁੱਕੇ ਹਾਂ ਥੋੜ੍ਹਾ ਜਿਹਾ ਰਹਿ ਗਿਆ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਰੂਮ 'ਚ ਜਾਵਾਂਗੇ ਰੂਮ 'ਚ ਜਾਵਾਂਗੇ ਫਿਰ ਦੇਖਦੇ ਹਾਂ ਸਰ ਪਹੁੰਚ ਚੁੱਕੇ ਹਾਂ ਅਤੇ ਹੁਣ ਆਪਾਂ ਜਾਵਾਂਗੇ ਆਪਣੇ ਕਮਰੇ ਵਿੱਚ ਅਤੇ ਉਸ ਤੋਂ ਪਹਿਲਾਂ ਲੰਗਰ ਛਕਾਂਗੇ ਲੰਗਰ ਛਕਣਾ ਲੰਗਰ ਛਕਾਂਗੇ ਅਤੇ ਫਿਰ ਜਾਵਾਂਗੇ ਆਪਣੇ ਰੂਮ ਦੇ ਵਿੱਚ ਆਪਾਂ ਹੁਣ ਆਪਣੇ ਰੂਮ 'ਚ ਵਾਪਸ ਆ ਚੁੱਕੇ ਹਾਂ ਅਤੇ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਸੋ ਗੁੱਡ ਨਾਈਟ ਉਸ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਯਾਰ ਤੁਹਾਡੀ ਸਪੋਰਟ ਚਾਹੀਦੀ ਸਾਨੂੰ ਅਤੇ ਕੱਲ੍ਹ ਅਸੀਂ ਤੁਹਾਨੂੰ ਰਿਸ਼ੀਕੇਸ਼ ਦਾ ਨਜ਼ਾਰਾ ਦਿਖਾਵਾਂਗੇ ਅਤੇ ਦੇਖਦੇ ਰਹੋ ਵਲੌਗ ਗੁੱਡ ਬਾਏ ਗੁੱਡ ਨਾਈਟ